सतगुरु महाराज सच्चे पातशाह ने परखा लाइया उन्होंने छाटद्या उन्होंने जिवें कह लो छाणद्या एक निकलिया केशोदास कहिंदा इन्नी समगरी लगू इन्ना करू इन्ना हवन करू महाराज कहिंदे सब दवांगे 2,25,000 रुपया भी तैनूं दे दांगे तू चंडी प्रगट कर दे एक बारी। वो आप अकाल पुरख ने इन्हां दे वहम भरम पखंड नूं दूर करना सी गुरां ने वह बड़े दिन तक हवन करता रहा एक दिन महाराज जी फिर उपर चले गए पहाड़ी ते कहिंदे केशोदास की होया चंडी प्रगट नहीं होई कहिंदे वह किसी की बलि मंगदे आ लगभग बाबा अजीत सिंह जी वल कर रहा सीगा संकेत जिहा भी कोई महापुरख होवे उहदी बलि होवे ऐ होवे महाराज कहिंदे देख मैं 1,000 ब्राह्मण पंडित इकट्ठा कीता उहदे चो छाणद्या एक तू महापुरख प्रगट होया तेरे नालों वड्डा महापुरख कौन हो सकदा तेरी बलि दिंदे आ महाराज दे मूहरे किहड़ा बोले रात नूं दौड़ गया सब कुछ छड के महाराज सच्चे पातशाह आए ते चक के सारी समगरी मारी विच हवन दे बहुत वड्डी लाट निकली महाराज ने तां उह चीज साडे सामने प्रगट करनी गुरु साहब ने श्री साहब खिची उपर नूं कर दित्ती श्री आनंदपुर साहब तक चारे पासे लिशक पई और गड़गड़ाहट होई पूरी जिवें आसमानी बिजली डिगदी है वो सारी बिजली आसमानी श्री साहब दे विच समा गया साहब वो सारी शक्ति विचे आ गई श्री साहब महाराज ने कहा कोई चंडी नहीं आ चंडी है जेड़ा ये चंडी नूं पहन लूगा किरपान पान धारियां करोड़ पाप टारियां श्री साहब नूं कोई हथ च भी फड़ लूगा करोड़ा पाप दे टल जा करनगे शस्त्रां दी इन्नी महानता महाराज दित्ती कल भी उत्थे गल चली शस्त्रां दी जद आ कोटकपूरा नेड़े पूरा चौधरी महाराज को आया सतगुरु जी पलंग ते सजे आ 1.25 फुट उच्चा आसन लग्या शस्त्रां वाला उत्ते चादर पाई हुई है एक सिंह शस्त्रां नूं चौर कर रहा एक गुरां नूं चौर कर रहा कपूरा चादरा बन्नया वड्डा सारा ते तुरिया आउंदा चादरा थल्ले घिसरदा आउंदा मिट्टी उड़दी है आके मत्था टेक के कहिंदा आ शस्त्रां ते मक्खियां बहिंदियां तुसीं चादर भी पाई चौर भी करा रहे इन्हां नूं महाराज कहने तेरे वर्गे मूर्ख नूं की पता है की है तीन तां महाराज ने कहे सी तीन रूप है मोहे के सुनो आनंद चित लाए निर्गुण सरगुण शब्द तीन रूप कहे महाराज ने मेरे तीन रूप ने मैं निर्गुण विच व्यापक भी हाँ सरगुण तेरे सामने बैठे हैं भाई नंद लाल जी ये शब्द मेरा रूप है मैं ये तीजा रूप ये धारण किया पर अज सतगुरां ने चौथा रूप की दसिया महाराज कहने कपूरिया ओ निरंकार अकाल पुरख का सरगुण स्वरूप है सारे शस्त्र शस्त्रां नूं महाराज ने सब तो उपर रख्या होया ये गल नूं समझो जिदन तुसीं ये समझ गए ना सारे शस्त्र की आ उस दिन कृपा होनी तुहाडे ते शस्त्रां नूं मां तुसीं घरां दे विच श्री साहब किते खूंजे च रखी आ जे कोई शस्त्र पिया जंगाल लग्या पहले तो अपने घर दे ही शस्त्र सारे जाके साफ करिया करो बाबा सुंदर सिंह जी खालसा नाल कोई सिंह रहा सी उन्हां तो गां उन्हां दे रिश्तेदारी जां पचंगी कह लो गां पोतरा पड़पोतरा कोई मिलिया मैनूं मालवे दे विच इधर रायकोट वल कथा करके निकले मैं उत्थे भी शस्त्रां दी गल कीती वो कहना ज्ञानी जी ये गल तो बिलकुल सही है कहना मैं ना ये सुन के महिमा श्री साहब दी ते श्री साहब सारी मांजी अच्छी तरह सुख मांज करके सारी साफ कीती ये गल मैं दसी हुई भी जे शास्त्र नूं मैं एक बार कीता साफ करके देसी की औलाद आ मैं खुश भी हां ठीक जदों मैं दोबारा कढ़िया जो जंगालिया होया फिर साढ़े एक फौज रहिंदी आ निंग सिंह जी वह 80 साल हुण ते हो गए उन्हां नूं उम्र मैं कहा भी ऐं जंगाल लग गया कहना मैं देसी घ्यो भी लाया कहने देसी घ्यो नूं चंगी तरह कड़का के जदों उहदे विच धुआं निकलण लग जाए उदों बाल लाउणा कहने पाणी हुंदा इहदे च जां लस्सी हुंदी आ मैं कहा मैं भी आखां भी इहनूं जंगाल क्यों लग गया तुसीं भी सिख लोए श्री साहब कहना मांज के अच्छी तरह
ਜਦੋਂ ਕੜਕਾ ਕੇ ਮੈਂ ਘਿਓ ਲਾ ਹਨਾ, ਉਹਦੇ ਚ ਇੱਕ ਹਰੀ ਜੀ ਲਾਈਟ ਨਿਕਲੀ ਸ੍ਰੀ ਸਾਹਿਬ ਦੇ ਵਿੱਚੋਂ, ਸਾਰੇ ਕਮਰੇ ਚ ਘੁੰਮ ਗਈ, ਘੁੰਮ ਕੇ ਫੇਰ ਵਿੱਚ ਹੀ ਸਮਾ ਗਈ। ਕਹਿੰਦਾ ਮੈਨੂੰ ਮਹਾਰਾਜ ਨੇ ਦਿਖਾਇਆ ਵੀ ਇਹਦੇ ਵਿੱਚ ਹੈ, ਇਹ ਚੇਤਨ ਸੱਤਾ ਵਾਲੀ ਸ੍ਰੀ ਸਾਹਿਬ ਹੈ, ਲੋਹਾ ਨਹੀਂ, ਇਹ ਮੁਰਦਾ ਨਹੀਂ ਲੋਹਾ, ਮੁਰਦਾ ਹੁੰਦਾ ਸਟੀਲ। ਗੱਲ ਇਹ ਹੁੰਦੀ ਆ ਵੀ ਹੁਣ ਪਹਿਲਾਂ ਵੀ ਕਈ ਵਾਰ ਸੁਣਾਇਆ, ਜਦੋਂ ਦੈਂਤ ਹੋਇਆ ਦਾੜਨਵੀਰ ਜ, ਦਾੜਨਵੀਰ ਜ ਨੇ ਅਸਲ ਦੇਵਤਿਆਂ ਤਿੰਨਾਂ ਨੂੰ ਹੰਕਾਰ ਹੋ ਗਿਆ। ਸਰਬਲੋਕ ਪ੍ਰਕਾਸ਼ ਵਿੱਚ ਵੀ ਇਹ ਸਾਖੀ ਆਉਂਦੀ ਆ, 405 ਚਲਿੱਤਰ ਵਿੱਚ ਵੀ ਮਹਾਰਾਜ ਨੇ ਇਹਦਾ ਜ਼ਿਕਰ ਕੀਤਾ। ਜਦੋਂ ਉਹ ਤਿੰਨਾਂ ਦੇਵਤਿਆਂ ਨੂੰ ਹੰਕਾਰ ਇੰਨਾ ਜ਼ਿਆਦਾ ਹੋ ਗਿਆ, ਅਭਿਮਾਨ ਉਤਾਰਨ ਦੇਵਤਿਆਂ ਮੈਂ ਖਾਸਰ ਸੁੰਡ ਉਪਾਇਆ, ਅਭਿਮਾਨ ਇੱਕ ਦੂਰ ਕਰਨਾ ਹੁੰਦਾ। ਜਦੋਂ ਹੰਕਾਰ ਹੋਇਆ ਤਾਂ ਉਹ ਪੈਦਾ ਕੀਤਾ ਦੈਂਤ, ਉਹ ਇੰਨਾ ਤਕੜਾ ਸੀ, ਇੰਨਾ ਤਕੜਾ ਸੀ, ਦੇਵਤਿਆਂ ਨੂੰ ਬਹੁਤ ਛਿੱਲ ਆਈ, ਬੜੇ ਮਾਰੇ ਦੇਵਤੇ ਇਹ। ਇੱਥੋਂ ਤੱਕ ਵੀ ਬ੍ਰਹਮਾ ਵਿਸ਼ਨੂੰ ਮਹੇਸ਼ ਦਾ ਪਿੱਛਾ ਹੀ ਨਹੀਂ ਛੱਡਿਆ, ਅਖੀਰ ਜਾ ਕੇ ਉਹਨਾਂ ਨੇ ਜੰਗਲ ਵਿੱਚ ਜਿੱਥੇ ਚਿੱਕੜ ਸੀ, ਬਹੁਤ ਮੀਂਹ ਪੈ ਕੇ ਪਾਣੀ ਚਿੱਕੜ ਬਣਿਆ ਸੀ, ਇਹਨਾਂ ਨੇ ਆਪਣੇ ਸਾਰੇ ਮੁਕਟ ਮਕਟ ਲਾ ਕੇ ਹੋਰ ਲਾ ਕੇ ਨਾ ਮਿੱਟੀ ਮਲ ਲਈ, ਇੱਥੇ ਉੱਪਰ ਤੱਕ ਸਾਰੇ ਮਿੱਟੀ ਗਾਰੇ ਵਿੱਚ ਲਿਟ ਗਏ ਵੀ ਉਹ ਸਾਨੂੰ ਨਾ ਦੇਖ ਸਕੇ ਨਾ ਮਾਰ ਸਕੇ। ਇਹ ਹੱਥ ਜੋੜ ਕੇ ਨਿਰੰਕਾਰ ਜੀ ਨੂੰ ਮਿੱਟੀ ਦੇ ਵਿੱਚ ਪਏ ਗਾਰੇ ਚ, ਕਹਿੰਦੇ ਨਿਰੰਕਾਰ ਸਾਨੂੰ ਬਚਾ। ਮਹਾਰਾਜ ਕਹਿ ਲੈ ਵੀ ਹੁਣ ਲੈਵਲ ਥੱਲੇ ਆ ਗਿਆ ਵੀ ਹਮ ਭਗਵਾਨ ਹੈ, ਹੁਣ ਕਹਿਣਾ ਛੱਡਤਾ। ਜੇ ਭਗਵਾਨ ਹੋ ਤਾਂ ਕੋਈ ਕਰਕੇ ਵੀ ਦਿਖਾਓ, ਕਿਆ ਚਾਰ ਪਦਾਰਥ ਦੇ ਤੇ ਲੋਕਾਂ ਨੂੰ, ਇਹਨਾਂ ਭਗਵਾਨ ਨਹੀਂ ਬਣਦਾ ਕੋਈ, ਮੁਕਤੀ ਤਾਂ ਦੇ ਨਹੀਂ ਸਕਦਾ ਕੋਈ। ਤਾਂ ਉਸ ਵਕਤ ਸਾਧ ਸੰਗਤ ਨਿਰੰਕਾਰ ਜੀ ਦੀ ਆਵਾਜ਼ ਆਈ, ਕਹਿੰਦੇ ਕੋਈ ਨੀ, ਹੁਣ ਅਸੀਂ ਆਵਾਂਗੇ, ਇਹਨੂੰ ਖਤਮ ਅਸੀਂ ਉਹ ਕਰਾਂਗੇ ਆ ਕੇ। ਸੋ ਸਾਧ ਸੰਗਤ ਉਸ ਵਕਤ ਨਿਰੰਕਾਰ ਜੀ ਨੇ ਬਹੁਤ ਉੱਚਾ ਸਰੂਪ ਬਣਾਇਆ, ਪ੍ਰਗਟ ਹੀ ਹੁੰਦੇ ਨੇ, ਪ੍ਰਗਟ ਹੋਏ ਤਾਂ ਸਾਰਾ ਸਰੂਪ ਹੀ ਲੋਹੇ ਦਾ, ਲੋਹੇ ਦਾ ਹੀ ਆਕਾਰ, ਜਿਵੇਂ ਲੋਹੇ ਦਾ ਸਰੂਪ, ਉਸ ਸਰੂਪ ਦਾ ਨਾਂ ਹੈ ਸਰਬ ਕੀ ਰੱਛਾ ਹਮਨ, ਅਕਾਲ ਪੁਰਖ ਕੀ ਰੱਛਾ ਹਮਨ, ਸਰਬ ਲੋਹ ਅਕਾਲ ਪੁਰਖ ਕੀ ਰੱਛਾ ਹਮਨ, ਸਰਬ ਲੋਹ ਦੀ ਰੱਛਿਆ ਹਮਨ। ਮਹਾਰਾਜ ਕਹਿੰਦੇ ਫੇਰ ਅਕਾਲ ਪੁਰਖ ਕੀ ਰੱਛਿਆ ਹਮਨ, ਸਰਬ ਲੋਹ ਜੀ ਦੀ ਸਦਾ ਰੱਛਿਆ ਹਮਨ। ਇਹ ਸਰਬ ਲੋਹ ਹੈ, ਸਰਬ ਲੋਹ ਮਹਾਲੋਹ ਮੈਂ ਕਿੰਕਰ ਥਾਰਾ, ਕਹਿੰਦੇ ਮਹਾਲੋਹ ਜੀ ਮੈਂ ਤੁਹਾਡਾ ਸੇਵਕ ਹਾਂ, ਪਰਮਾਤਮਾ ਦਾ ਨਾਂ ਹੀ ਸਰਬ ਲੋਹ ਹੈ। ਮਹਾਰਾਜ ਅਕਾਲ ਪੁਰਖ ਜੀ ਨੇ ਫਿਰ ਉਹ ਦੈਂਤ ਦਾ ਜਦੋਂ ਖਾਤਮਾ ਕੀਤਾ, ਦੇਵਤਿਆਂ ਨੂੰ ਦੇਤਾ ਸਵਰਗ, ਆਪ ਅਲੋਪ ਹੋ ਗਏ, ਪਰ ਧਰਤੀ ਤੇ ਸਰਬ ਲੋਹ ਛੱਡ ਗਏ। ਆ ਸਰਬ ਲੋਹ ਦਾ ਕੜਾ, ਸਰਬ ਲੋਹ ਦੀ ਸ੍ਰੀ ਸਾਹਿਬ, ਸਰਬ ਲੋਹ ਦੇ ਬਾਟੇ, ਸਰਬ ਲੋਹ ਦਾ ਖੰਡਾ, ਇਹਨਾਂ ਵਿੱਚ ਜਾਨ ਹੈ। ਮੈਂ ਵੀ ਇਹ ਜਦ ਅਸੀਂ ਭਲਾਈ ਸਟੀਲ ਪਲਾਂਟ ਗਏ, ਮੈਂ ਉੱਥੇ ਪੁੱਛਿਆ ਸੀ ਉਹਨਾਂ ਸਟੀਲ ਪਲਾਂਟ ਵਾਲਿਆਂ ਨੂੰ ਵੀ ਜੇ ਸਰਬ ਲੋਹ ਦੇ ਵਿੱਚ ਤੇ ਸਟੀਲ ਚ ਕੀ ਫਰਕ ਹੈ, ਕਹਿੰਦੇ ਇਹ ਮਰਿਆ ਹੋਇਆ ਤੇ ਇਹ ਹੋਰ ਵੀ ਚੀਜ਼ਾਂ ਰਲਦੀਆਂ। ਜਿਹੜਾ ਲੋਹਾ ਹੁੰਦਾ ਇਹ ਹਮੇਸ਼ਾ ਲੋਹਾ ਜਿਹੜਾ ਹੈ, ਲੋਹੇ ਦਾ ਬਾਟਾ ਹੁਣ ਤੁਸੀਂ ਛੱਡ ਗਏ, ਆ ਮੇਰੇ ਸਿਲਤਾਂ ਜੀ ਹੋ ਗਏ ਇੱਥੇ, ਆ ਪਿੱਛੇ ਗੱਲ 10 ਕੁ ਦਿਨ ਦੀ ਗੱਲ ਹੈ, 15 ਦੀ ਹੋਊ। ਮੇਰਾ ਭਚੰਗੀ ਆਯੁਰਵੈਦਿਕ ਡਾਕਟਰ ਹੈ, ਮੈਂ ਕਿਹਾ ਵੀ ਆਹ, ਕਹਿੰਦੇ ਲੋਹੇ ਦਾ ਉਰੇ ਛੱਲਾ ਜਿਹਾ ਪਾਈਏ ਫਿਰ ਇਹ ਸਿਲਤਾਂ ਹਟ ਜਾਂਦੇ, ਮੈਂ ਆਪਾਂ ਪਾ ਨਹੀਂ ਸਕਦੇ, ਫਿਰ ਅਸੀਂ ਹੁਣ ਕੀ ਕਰੀਏ। ਕਹਿੰਦੇ ਇੱਕ ਕੜਾ ਸਰਬ ਲੋਹ ਦਾ ਇੱਧਰ ਪਾਓ, ਕਹਿੰਦਾ ਕੜਾ ਪਾ ਲਓ। ਮੈਂ ਕਿਹਾ ਹੁੰਦੀਆਂ ਕਿਉਂ ਹੈ, ਸਰੀਰ ਦੇ ਵਿੱਚ ਜਦੋਂ ਆਇਰਨ ਦੀ ਘਾਟ ਹੁੰਦੀ ਹੈ ਇਹ ਸਿਲਤਾਂ ਹੋ ਜਾਂਦੀਆਂ। ਕਹਿੰਦਾ ਲੋਹੇ ਦੇ ਬਾਟੇ ਚ ਖਾਓ, ਲੋਹੇ ਦਾ ਹੀ ਕੜਾ ਪਾ ਲਓ, ਔਰ ਇਹ ਬਿਲਕੁਲ ਪ੍ਰਤੱਖ ਹੈ, ਹੁਣ ਦੇਖ ਲਓ ਮੇਰੇ ਕੋਈ ਸਿਲਤ ਨਹੀਂ ਹੈ, ਮੈਂ ਕੜਾ ਪਾਇਆ ਇੱਥੇ, ਤੁਸੀਂ ਵੀ ਪਾ ਲਓ। ਸਰਬ ਲੋਹ ਦੇ ਬਰਤਨ ਵਰਤਣੇ ਸ਼ੁਰੂ ਕਰ ਦਿਓ, ਜੇ ਕੁਛ ਮਾੜਾ ਜਿਹਾ ਸਰੀਰ ਨੂੰ ਠੀਕ ਰੱਖਣਾ। ਕਲਗੀਧਰ ਮਹਾਰਾਜ ਨੇ ਬਚਨ, ਕਿਉਂਕਿ ਸਰਬ ਲੋਹ ਆਪ ਨਿਰੰਕਾਰ ਜੀ ਨੇ, ਇਹ ਉਹਨਾਂ ਨੇ ਇੱਕ ਸਰਗੁਣ, ਸਰਬ ਲੋਹ ਤੋਂ ਹੀ ਗੱਲ ਆਪਾਂ ਇੱਥੇ ਲੈਣੀ, ਸਰਬ ਲੋਹ ਤੋਂ ਹੀ ਸ਼ਸਤਰ ਬਣੇ ਨੇ, ਸ਼ਸਤਰਾਂ ਦਾ ਸਤਿਕਾਰ ਕੀਤਾ। ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸ਼ਸਤਰ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਥੱਲੇ ਪ੍ਰਕਾਸ਼ ਆ, ਸ਼ਸਤਰ ਉੱਤੇ।
ਕਿ ਸਾਵਦੇ ਚ ਕਿਉਂ ਪ੍ਰਕਾਸ਼ ਨੇ ਸ਼ਸਤਰ। ਮੈਂ ਜਦ ਪਹਿਲੀ ਵਾਰ ਸ੍ਰੀ ਅਨੰਦਪੁਰ ਸਾਹਿਬ ਗਿਆ ਤਾਂ ਮੈਂ ਵੀ ਹੈਰਾਨ ਸੀ, ਬਹੁਤ ਸਾਲਾਂ ਦੀ ਗੱਲ ਵੀ ਮਹਾਰਾਜ ਇੱਧਰ ਪ੍ਰਕਾਸ਼ ਨੇ ਸ਼ਸਤਰ ਅੰਦਰ ਉੱਪਰ ਰੱਖੇ ਹੋਏ ਨੇ, ਸਾਨੂੰ ਵੀ ਨਹੀਂ ਸੀ ਪਤਾ ਹੁੰਦਾ। ਸ੍ਰੀ ਹਜ਼ੂਰ ਸਾਹਿਬ ਵੀ ਸ਼ਸਤਰ ਉੱਪਰ ਨੇ, ਸਰੂਪ ਦੇਖੋ ਥੱਲੇ 4 ਫੁੱਟ ਥੱਲੇ ਪ੍ਰਕਾਸ਼। ਕੱਲ ਨੂੰ ਕੋਈ ਕਿੰਤੂ ਕਰਦੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ, ਪਰ ਨਹੀਂ, ਸਤਿਗੁਰੂ ਕਹਿੰਦੇ ਨੇ ਇਹ ਸਾਰਾ ਜਿਹੜਾ ਸਾਡਾ ਹੀ ਸਰੂਪ ਆ। ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ ਸਹਿਬ ਸਰੋਤੀ ਸਹਿਤੀ ਸਹਿਬ ਸਰੋਈ ਸਹਿਤੀ ਯਹ ਹਮਾਰੇ ਪੀਰ। ਸ਼ਸਤਰ ਦਾ ਸਤਿਕਾਰ। ਆ ਹੁਣ ਨਿਸ਼ਾਨ ਸਾਹਿਬ ਨੂੰ ਕਹਿੰਦੇ ਮੱਥਾ ਨਾ ਟੇਕੋ, ਨਿਸ਼ਾਨ ਸਾਹਿਬ ਦੇ ਸਿਰੇ ਤੇ ਕੀ ਆ? ਸ਼ਸਤਰੀ ਆ। ਤੇ ਅਸੀਂ ਕਿਹਨੂੰ ਮੱਥਾ ਟੇਕਦੇ ਹਾਂ? ਸ਼ਸਤਰ ਨੂੰ। ਇੱਕ ਚੀਜ਼ ਹੁੰਦੀ ਆ, ਤੁਸੀਂ ਜ਼ਿਆਦਾ ਇਤਿਹਾਸ ਨਹੀਂ ਜੰਗਾਂ ਯੁੱਧਾਂ ਦੇ ਪੜ੍ਹੇ ਤੇ ਪੜ੍ਹੋ, ਬਸ ਜਦ ਤੱਕ ਦੇਸ਼ ਦਾ ਝੰਡਾ ਖੜਾ ਉਦੋਂ ਤੱਕ ਦੇਸ਼ ਜਿੱਤਿਆ ਹੋਇਆ ਮੰਨੋ, ਜੇ ਝੰਡਾ ਡਿੱਗ ਪਿਆ ਦੇਸ਼ ਹਾਰ ਗਿਆ। ਇਹ ਨਿਸ਼ਾਨੀ ਆ। ਜਦ ਦੁਨੀ ਚੰਦ ਦਾ ਸਿਰ ਵੱਢ ਕੇ ਭਾਈ ਉਦੇ ਸਿੰਘ ਨੇ ਲਿਆਂਦਾ, ਉਹ ਜੰਗ ਦੇ ਵਿੱਚ ਐਸਾ ਹੋਇਆ ਸੀ, ਇੱਕੋ ਹੀ ਸਿੰਘ ਬਾਕੀ ਰਹਿ ਗਿਆ, ਉਹ ਇੰਨਾ ਜ਼ਖਮੀ ਹੋਇਆ ਕਿ ਡਿੱਗਣ ਲੱਗਿਆ, ਇੱਦਾਂ ਨਿਸ਼ਾਨ ਸਾਹਿਬ ਵਾਲਾ ਸੀ। ਭੱਜ ਕੇ ਆ ਕੇ ਸਿੰਘਾਂ ਨੇ ਫੜ ਲਿਆ, ਨਿਸ਼ਾਨ ਸਾਹਿਬ ਖੜਾ ਹੀ ਰੱਖਿਆ, ਨਿਸ਼ਾਨ ਸਾਹਿਬ ਨੂੰ ਡਿੱਗਣ ਨਹੀਂ ਦਿੱਤਾ। ਇੱਕ ਨਿਸ਼ਾਨ ਸਾਹਿਬ ਨੂੰ ਬਚਾਉਣ ਲਈ ਸਾਡੀਆਂ 6ਵੇਂ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ, ਮੰਨ ਲਓ ਵੀ ਲੱਖਾਂ ਦੇ ਹਿਸਾਬ ਨਾਲ ਸ਼ਹੀਦੀਆਂ ਹੋਈਆਂ ਨਿਸ਼ਾਨ ਸਾਹਿਬ ਨੂੰ। ਹੁਣ ਵੀ ਨਿਸ਼ਾਨ ਸਾਹਿਬ ਜਿੱਥੇ ਖੜਾ ਹੋਊਗਾ, 5 ਸਿੰਘ ਤਾਂ ਘੱਟੋ ਘੱਟ ਸ਼ਹੀਦ ਉਹਦੇ ਕੋਲ ਖੜੇ ਹੀ ਹੁੰਦੇ ਆ, ਉਹਦੀ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ।